ਨੇੜੇ ਰੇਲਵੇ ਫਾਟਕ ਦੇ ਪੁਲ ਆ ਜਿਹੜਾ ਉਹਦੇ ਜਮਾ ਨੇੜੇ ਆ ਜੀ। 5 ਦੀ ਮੋਟਰ ਲਾ ਕੇ ਦਿੱਤੀ ਹੈ ਇਹਨਾਂ ਨੇ ਆਪਾਂ ਨੂੰ, ਤੇ ਪਾਣੀ बहुत ਵਧੀਆ ਦੇਈ ਜਾਂਦੀ ਆ। ਤੁਸੀਂ ਐਂ ਲਾ ਲਓ ਵੀ 4 ਇੰਚ ਪਾਣੀ ਦੇਈ ਜਾਂਦੀ ਆ, बहुत ਵਧੀਆ। ਤੇ ਜੇ ਕਿਸੇ ਨੇ ਲਗਵਾਉਣਾ ਹੋਵੇ ਪੰਪ ਤਾਂ ਇਹਨਾਂ ਨਾਲ ਬਾਈ ਕੰਟੈਕਟ ਕਰ ਲਿਓ, ਤੇ ਨੰਬਰ ਵੀ ਇਹਨਾਂ ਦਾ ਪਾ ਦਿਆਂਗੇ। ਤੇ ਜ਼ਰੂਰ ਜਿਹਨੇ ਕਿਸੇ ਨੇ ਬਾਈ ਇਹਨਾਂ ਦਾ ਪਾ ਦਿਆਂਗੇ, ਤੇ ਜ਼ਰੂਰ ਜਿਹਨੇ ਕਿਸੇ ਨੇ ਬਾਈ ਲਵਾਉਣਾ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਸਾਡੇ ਪੈਸੇ ਲੱਗੇ ਰਾਸ ਆ ਜੀ, ਸਾਡਾ ਮਨ ਖੁਸ਼ ਆ ਵਧੀਆ। ਆਪਾਂ ਪ੍ਰੋਜੈਕਟ ਲਵਾਇਆ ਜੀ 5 HP ਦਾ, ਜਿਹਦਾ ਪੁਆਇੰਟ ਤੁਸੀਂ ਆਪ ਦੇਖ ਸਕਦੇ ਹੋ। ਪਾਣ ਆਇਆ ਅਡਾਨੀ ਦੇ ਪੈਨ ਵਾਲਾ 16 ਪੈਨ ਵਾਲਾ, ਪਾਣੀ 4 ਇੰਚ ਪ੍ਰੈਸ਼ਰ ਦਾ ਜੀ। ਨਾਲੇ ਮੌਸਮ ਵੀ ਸਾਫ਼ ਨਹੀਂ, 3.5 ਕਿੱਲੇ ਝੋਨਾ ਭਰਦਾ।